ਸੌਖ ਸੌਖ ਸਵਾਲ ਵਿੱਚ ਅੱਜ ਮੈਂ ਇੱਕ ਸਵਾਲ ਪੁੱਛਣਾ ਬਹੁਤ ਸੋਹਣਾ ਪਹਿਲਾਂ ਤਾਂ ਮੁਬਾਰਕ ਹੈ ਸਾਰੀ ਟੀਮ ਨੂੰ ਇੱਕ ਇੱਕ ਕਰੈਕਟਰ ਨੂੰ ਪ੍ਰੋਪਰ ਮੌਕਾ ਦਿੱਤਾ ਟੀਵੀ ਦੇ ਵਿੱਚ ਪਰਚੀ ਵਾਲੀ ਗੱਲ ਸ਼ੁਰੂ ਕਰਦੇ ਹਾਂ ਮੈਨੂੰ ਰਿਵੀਲ ਹੋਏਗਾ ਸੋ ਮੈਂ ਇਹੀ ਚਾਹੁੰਦਾ ਕਿ ਪਰ ਮੈਂ ਖੁਸ਼ ਹਾਂ ਕਿ ਤੁਹਾਨੂੰ ਇਹ ਕੁਐਸਚਨ ਤੁਹਾਡੇ ਮਾਇੰਡ ਚ ਆ ਰਿਹਾ ਸਾਰਿਆਂ ਦੇ ਟ੍ਰੇਲਰ ਦੇਖ ਕੇ ਪਰ ਇਹਦਾ ਸੋਲਿਊਸ਼ਨ ਤੁਹਾਨੂੰ 24 ਮਈ ਨੂੰ ਹੀ ਮਿਲਣਾ ਇੱਕ ਚੀਜ਼ ਦਾ ਪ੍ਰੋਮਿਸ ਕਰਦਾ ਕਿ ਅਖੀਰਲੇ 20 ਮਿੰਟ ਤੁਸੀਂ ਉੱਠ ਨਹੀਂ ਸਕਦੇ ਮਤਲਬ ਵੈਸੇ ਤਾਂ ਬਹੁਤ ਸਾਰੀ ਫਿਲਮ ਵੀ ਬਹੁਤ ਐਂਟਰਟੇਨਿੰਗ ਹੈ ਪਰ ਜਦੋਂ ਜਿਵੇਂ ਜਿਵੇਂ ਫਿਲਮ ਸੈਕਿੰਡ ਹਾਫ 'ਚ ਕਲਾਈਮੈਕਸ ਦੀ ਸਟੇਸ਼ਨ ਵੱਲ ਤੁਰੂਗੀ ਤਾਂ ਤੁਸੀਂ ਤੁਹਾਨੂੰ ਲੱਗੋ ਯਾਰ ਮੈਂ ਅੱਖ ਵੀ ਨਾ ਹੀ ਚਾਹਾਂ ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਜੀ ਤੁਹਾਡਾ ਜਿਹੜਾ ਸ਼ਾਇਰਾਨਾ ਅੰਦਾਜ਼ ਆ ਜੋ ਚੀਜ਼ ਮੈਨੂੰ ਸੂਟ ਕਰਦੀ ਹੈ ਉਹੀ ਚੀਜ਼ ਮੈਨੂੰ ਫਿਲਮ ਚ ਕਰਨ ਨੂੰ ਮੌਕਾ ਮਿਲਿਆ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ ਤੁਹਾਨੂੰ ਪੂਰਾ ਸਵਾਦ ਆਊਗਾ ਪੈਗ ਪੁੱਗ ਤਾਂ ਤੁਹਾਨੂੰ ਪਤਾ ਇਹ ਤਾਂ ਐਕਟਿੰਗ ਹੁੰਦੀ ਹੈ ਠੀਕ ਹੈ ਨੋ ਕਲੈਰੀਫਿਕੇਸ਼ਨ ਨਹੀਂ ਹੈ ਉਦਾਂ ਦੱਸਿਆ ਮੈਂ ਵੀ ਸੀਨ ਚ ਪੈਗ ਲਾ ਕੇ ਮੈਂ ਉੱਥੇ ਪਾਗਲ ਹੋ ਗਿਆ ਸੀ ਕਰੈਕਟਰ ਸਾਹਮਣੇ ਬਾਹਰ ਕੱਢ ਲਿਆ ਸੀ ਹਾਂਜੀ ਓਵਰਹਾਲ ਪੂਰੀ ਫਿਲਮ ਦੇ ਵਿੱਚ ਜਦੋਂ ਕਿਸੇ ਦਾ ਪਿਆਰ ਪੈਂਦਾ ਜੀ ਜੀ ਜਾਂਦਾ ਤੇ ਪਹਿਲਾਂ ਨੇ ਵੀ ਗੜੀ ਹੁੰਦੀ ਹੈ ਤੇ ਦੂਜੀ ਵੀ ਆ ਜਾਂਦੀ ਹੈ ਜੇ ਭਾਈ ਨੇ ਸਾਰਾ ਜੋ ਰਾਜਾ ਜਿੱਤੇ ਨੇ ਜੋ ਚਾਹੀਦਾ ਇੱਕੋ ਪਹਿਲੀ ਜਾਨਾ ਮੂਵੀ ਵਿੱਚ ਹੈ ਕਿਆ ਕਿਆ ਅੱਛਾ ਫਿਰ ਮੈਂ ਐਕਸਾਈਟਡ ਇਸ ਕਰਕੇ ਪੋਜ਼ਿਟਿਵ ਹੀ ਲੈ ਰਿਹਾ ਸੀ ਤੇ ਦੂਜੀ ਚੀਜ਼ ਇਹ ਆ ਕਿ ਜਿਹੜਾ ਟ੍ਰੇਲਰ ਤੁਸੀਂ ਦੇਖ ਰਹੇ ਹੋ ਨਾ ਮੈਂ ਓਨੈਸਟਲੀ ਕਹਿ ਸਕਦਾ ਇਹ ਸਿਰਫ 10% ਆ ਫਿਲਮ ਦਾ ਮਤਲਬ ਫਿਲਮ ਚ ਇੰਨਾ ਜ਼ਿਆਦਾ ਇਦੋਂ ਵੀ ਵੱਧ ਕੇ ਚੀਜ਼ਾਂ ਹੈ ਵੀ ਕੁਛ ਮੂੰਹ ਤੋਂ ਨਿਕਲਣਾ ਜਾਵੇ ਸਾਨੂੰ ਇਹੀ ਡਰ ਲੱਗ ਜਾਵੇ ਵੀ ਇਹ ਸਿਰਫ 10% ਹੈ ਵੀ ਤੁਹਾਨੂੰ ਇਸ ਤੋਂ ਵੀ ਬਹੁਤ ਜ਼ਿਆਦਾ ਮਤਲਬ ਐਂਟਰਟੇਨ ਹੋਵੋਗੇ ਤੁਸੀਂ ਜਿਵੇਂ ਵੀਰੇ ਨੇ ਕਿਹਾ ਐਂਡ ਵਾਲੇ 20 ਮਿੰਟ ਤੁਸੀਂ ਇਮੋਸ਼ਨਲ ਹੋ ਜਾਓਗੇ ਉਹ ਸਭ ਚੀਜ਼ਾਂ ਮਤਲਬ ਭਰਪੂਰ ਇੱਕ ਪੈਕੇਜ ਹੈ ਅਤੇ ਉਹ ਬਹੁਤ ਇੰਜੋਏ ਕਰਨਾ ਰਹੇ ਤੁਸੀਂ ਉਸ ਚੀਜ਼ ਦੀ ਫੁੱਲ ਗਰੰਟੀ ਹੈ 10-15 ਮਹੀਨੇ ਡੇਢ ਤੋਂ ਅਸੀਂ ਡੈਫੀਨੇਟਲੀ ਤੁਹਾਨੂੰ ਦੇਖ ਹੀ ਰਹੇ ਹਾਂ ਸੋਸ਼ਲ ਮੀਡੀਆ 'ਤੇ ਤਾਂ ਮੈਨੂੰ ਇਹ ਲੱਗ ਰਿਹਾ ਕਿ ਬੜੀ ਹੀ ਅੱਛੀ ਚੀਜ਼ ਹੋਈ ਹੈ ਡੈਫੀਨੇਟਲੀ ਕਿਉਂਕਿ ਬੜੇ ਟਾਈਮ ਦਾ ਸਟਰਗਲ ਇੱਕ ਆਰਟਿਸਟ ਜ਼ਿੰਦਗੀ 'ਚ ਹੁੰਦਾ ਹੈ ਕਿ ਜਦੋਂ ਉਹ ਯੂ ਨੋ ਲਾਈਮ ਲਾਈਟ 'ਚ ਆਏ ਜਦੋਂ ਲੋਕ ਉਹਨੂੰ ਜ਼ਿਆਦਾ ਪਸੰਦ ਕਰਨ ਮਿਹਨਤ ਉਹਦੇ ਪਿੱਛੇ ਬਹੁਤ ਸਾਲਾਂ ਦੀ ਹੁੰਦੀ ਹੈ ਡੈਫੀਨੇਟਲੀ ਆਪਦੇ ਆਪ ਨੂੰ ਅੱਜ ਇੰਨੀ ਵੱਡੀ ਸਕਰੀਨ 'ਤੇ ਟ੍ਰੇਲਰ ਹਲੇ ਦੇਖਿਆ ਆ ਤਾਂ ਮੈਂ ਉਹ ਦਿਲ ਦੀ ਫੀਲਿੰਗ ਜਾਣਨਾ ਚਾਹੁੰਦਾ ਹਾਂ ਐਕਚੁਅਲ 'ਚ ਮਾਹੀ ਇਸ ਟਾਈਮ ਕਿਵੇਂ ਦਾ ਫੀਲ ਕਰ ਰਹੀ ਹੈ ਬਹੁਤ ਵਧੀਆ ਸਵਾਲ ਕੀਤਾ ਤੁਸੀਂ ਬਹੁਤ ਹਰੇਕ ਆਰਟਿਸਟ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਕੰਮ ਕਰੇ ਅਤੇ ਇੱਕ ਦਿਨ ਇੱਦਾਂ ਦਾ ਆਵੇ ਕਿ ਪਤਾ ਲੱਗ ਜਾਵੇ ਸਾਰਿਆਂ ਨੂੰ ਕਿ ਮੈਂ ਯਾਰ ਇਸ ਚੀਜ਼ ਲਈ ਇੰਨੀ ਦੇਰ ਦਾ ਮਿਹਨਤ ਕਰ ਰਿਹਾ ਸੀ ਜਾਂ ਕਰ ਰਹੀ ਸੀ
ਤੇ ਮੈਂ ਬਹੁਤ ਟਾਈਮ ਤੋਂ ਕੰਮ ਕਰ ਰਹੀ ਹਾਂ। ਇੱਕ ਲਾਈਨ ਹੈ ਕਹਿੰਦੇ, ਦੋ ਚਾਰ ਦਿਨ ਰਹਿਣਾ ਚਰਚਾ ਚ ਸੌਖਾ, ਗੁੱਡੀ ਚਾੜ ਕੇ ਰੱਖਣੀ ਹਰ ਸਾਲ ਔਖੀ ਹੈ। ਉਹ ਮੈਨੂੰ ਪਤਾ ਵੀ ਮੈਂ ਹਰ ਸਾਲ ਆਪਣੀ ਗੁੱਡੀ ਚਾੜ ਕੇ ਰੱਖੀ ਹੈ, ਤੇ ਉਹ ਮੈਨੂੰ ਇਹ ਬਲੈਸਡ ਆ ਮੈਂ ਕਿ ਮੈਨੂੰ ਮੇਰੀ ਆਡੀਅੰਸ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਤੇ ਮਿਹਨਤ ਵੀ ਬਰਾਬਰ ਦੀ ਹੈ, ਤੇ ਮਿਹਨਤ ਪਲੱਸ ਕਿਸਮਤ, ਕਿਸਮਤ ਵੀ ਮੇਰੀ ਚੰਗੀ ਹੈ ਕਿ ਮੇਰੀ ਬਾਬੇ ਨੇ ਬਾਂਹ ਫੜ ਕੇ ਰੱਖੀ। ਮੈਨੂੰ 8-9 ਸਾਲ ਹੋ ਗਏ ਇੰਡਸਟਰੀ 'ਚ, ਮੇਰੀ ਹੁਣ ਫਿਲਮ ਆਈ ਹੈ ਜਾ ਕੇ, ਮੈਂ ਬਹੁਤ ਮਿਹਨਤ ਕੀਤੀ, ਬਹੁਤ ਖੁਸ਼ ਹੋਈ ਹਾਂ। ਬਦਲ ਗਿਆ ਦਾ ਹੱਲ ਨੀ ਕੋਈ, ਰੁੱਸਿਆਂ ਨੂੰ ਤਾਂ ਬੰਦਾ ਚੱਲ ਮਨਾ ਵੀ ਸਕਦਾ ਹੈ। ਸੋਹਾਂ ਕੋਈ ਜ਼ਹਿਰ ਤੇ ਨਹੀਂ ਨਾ, ਜਿਹਦਾ ਜਦ ਦਿਲ ਕਰੇ ਖਾ ਵੀ ਸਕਦਾ। ਸੁਣ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ, ਗੱਲਾਂ ਗੱਲਾਂ ਨਾਲ ਬੰਦਾ ਰੱਬ ਥੱਲੇ ਲਾ ਵੀ ਸਕਦਾ। ਮੁਹੱਬਤ ਵਿੱਚ ਕਿਸੇ ਨੂੰ ਬੰਨ ਕੇ ਨਹੀਂ ਰੱਖੀਦਾ, ਜਿਹਦਾ ਜਦ ਦਿਲ ਕਰੇ ਜਾ ਵੀ ਸਕਦਾ। ਤੁਹਾਨੂੰ ਕੌਨਫੀਡੈਂਸ ਅੰਦਰੋਂ ਹੀ ਆਉਂਦਾ ਹੈ ਨਾ, ਤੁਸੀਂ ਕਦੀ ਵੀ ਮਤਲਬ ਮੈਂ ਇਹ ਨਹੀਂ ਆਪਣੇ ਆਪ ਨੂੰ ਬੰਦਾ ਝੂਠ ਨਹੀਂ ਬੋਲ ਸਕਦਾ ਕਿ ਯਾਰ ਨਹੀਂ ਮੈਂ ਇਸ ਪ੍ਰੋਜੈਕਟ ਲਈ ਵੀ ਸੇਮ ਕੌਨਫੀਡੈਂਸ ਰੱਖਣਾ ਜਿਹੜਾ ਮੈਂ ਰੋਜ਼ ਰੋਜ਼ ਹੀ ਨਹੀਂ ਰੱਖਦਾ। ਉਹ ਕੌਨਫੀਡੈਂਸ ਆਪਣੇ ਆਪ ਹੀ ਆਉਂਦਾ, ਜਿਵੇਂ ਹੁਣੇ ਟ੍ਰੇਲਰ ਰਿਲੀਜ਼ ਹੋਣਾ ਸੀ ਤਾਂ ਸਾਰੇ ਪੁੱਛ ਰਹੇ ਸੀ, ਅਫਕੋਰਸ ਮਾਹੀ ਪ੍ਰਾਂਜਲ ਦੀ ਪਹਿਲੀ ਫਿਲਮ ਹੈ, ਆਈ ਕੈਨ ਇਮੈਜਿਨ ਕਿ ਪਹਿਲੀ ਫਿਲਮ ਦਾ ਟ੍ਰੇਲਰ ਦੇਖਣਾ, ਸਾਨੂੰ ਤਾਂ ਦਿਖਾਇਆ ਨਹੀਂ ਸੀ ਟ੍ਰੇਲਰ ਸਾਡੇ ਪ੍ਰੋਡਿਊਸਰਾਂ ਨੇ ਐਵੇਂ। ਸੋ ਬਟ ਬੜਾ ਸਪੈਸ਼ਲ ਲੱਗਦਾ, ਨਰਵਸ ਹੁੰਦਾ, ਪਰ ਮੈਂ ਜੈਨੂਅਲੀ ਮੈਂ ਬਿਲਕੁਲ ਨਰਵਸ ਨਹੀਂ ਹਾਂ। ਪਤਾ ਨਹੀਂ ਮੈਂ ਨਰਵਸ ਹੁੰਦਾ ਪ੍ਰੋਜੈਕਟਸ ਲਈ, ਮੂਵੀਜ਼ ਲਈ ਬਹੁਤ ਹੁੰਦਾ, ਪਰ ਰਣਵੀਰ ਵੀਰੇ ਨੇ ਕਿਹਾ ਮੈਂ ਨਰਵਸ ਹਾਂ, ਮੈਨੂੰ ਲੱਗਦਾ ਕਿ ਨਹੀਂ ਹੁੰਦਾ ਨਰਵਸ, ਔਰ ਅਨਬਲੈਸਡ ਕਿ ਮੈਂ ਫੀਲ ਨਹੀਂ ਕਰ ਰਿਹਾ, ਕਿਉਂਕਿ ਜਦੋਂ ਮੈਂ ਨਰਵਸ ਹੁੰਦਾ ਤਾਂ ਮੈਨੂੰ ਮੂਵੀ ਨਰਵਸਨੈਸ ਤੋਂ ਹੋਰ ਜ਼ਿਆਦਾ ਡਰ ਲੱਗਦਾ। ਮੈਂ ਬਹੁਤ ਕੌਨਫੀਡੈਂਟ ਹਾਂ, ਮਤਲਬ ਇਹ ਫਿਲਮ ਤੁਸੀਂ ਥੀਏਟਰ 'ਚ ਦੇਖੋਗੇ, ਸਾਡੇ ਕੋਲ ਇੰਨੀਆਂ ਚੀਜ਼ਾਂ ਸੀਗੀਆਂ ਅਸੀਂ ਕੱਟ ਹੀ ਨਹੀਂ ਪਾਏ ਥੀਏਟਰ ਦੇ ਵਿੱਚ, ਹਨਾ, ਕਿਉਂਕਿ ਹਰ ਸੀਨ ਏਦਾਂ ਦਾ ਆਪਣੇ ਆਪ 'ਚ ਇੱਕ ਫਿਲਮ ਹੈ ਹਰ ਇੱਕ ਸੀਨ। ਸੋ ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਸਾਰੀ ਟੀਮ, ਸ਼ਾਨੀ ਸਾਹਿਬ, ਮਨਵੀਰ ਬਾਈ, ਪ੍ਰੀਤ ਸਿੰਘ ਰੇੜੀ ਜਿਹੜਾ ਜਿਹਨੇ ਸਟਾਰਟ ਕੀਤੀ ਉਹ ਫਿਲਮ, ਮਨਵੀਰ ਬਾਈ ਨੇ ਬਹੁਤ ਮਿਹਨਤ ਕੀਤੀ ਅਸੀਂ ਸਾਰਿਆਂ ਨੇ ਸਕ੍ਰਿਪਟ 'ਤੇ, ਔਰ ਅਸੀਂ ਬੜੇ ਲੱਕੀ ਹਾਂ ਕਿ ਸਾਨੂੰ ਐਪਰੋਪ੍ਰੀਏਟ ਕਾਸਟ ਮਿਲੀ ਹੈ। ਪ੍ਰਾਂਜਲ ਮਾਹੀ, ਆਪਣਾ ਸਰਦਾਰ ਸ਼ਰਮ ਬਾਈ, ਅੰਮ੍ਰਿਤ ਬਾਈ, ਕਰਮਜੀਤ ਬਾਈ, ਸੋ ਹਰ ਇੱਕ ਆਰਟਿਸਟ ਓਨਾ ਹੀ ਇੰਪੋਰਟੈਂਟ ਹੈ। ਅਸੀਂ ਉਹੀ ਕੋਸ਼ਿਸ਼ ਕਰ ਰਹੇ ਸੀ ਕਿ ਯਾਰ ਇਸ ਫਿਲਮ ਦੀ ਹਰ ਚੀਜ਼ ਐਕਸਟਰਾ ਕਰੀਏ, ਸੋ ਇਹ ਟ੍ਰੇਲਰ ਲਾਂਚ ਦਾ ਪਲਾਨ ਵੀ ਉਸੇ ਐਕਸਟਰਾ ਦਾ ਇੱਕ ਪਾਰਟ ਹੈ। ਸੋ ਅਸੀਂ ਪਟਿਆਲਾ ਜਾਵਾਂਗੇ, ਲੁਧਿਆਣਾ ਜਾਵਾਂਗੇ, ਜਲੰਧਰ ਜਾਵਾਂਗੇ, ਅੰਮ੍ਰਿਤਸਰ ਜਾਵਾਂਗੇ, ਬਟ ਇਹ ਮੈਨੂੰ ਲੱਗਦਾ ਵੀ ਸਾਡਾ ਸਾਰਾ ਦਾ ਹੋਮ ਟਾਊਨ ਸੀਗਾ, ਇਹ ਸਾਡੀ ਸਾਰਿਆਂ ਦੀ ਕਰਮ ਭੂਮੀ ਹੈ, ਇੱਥੋਂ ਅਸੀਂ ਸਟਾਰਟ ਕੀਤਾ, ਜਸਟ ਇਸ ਕਰਕੇ ਕਿ ਤੁਹਾਡੀਆਂ ਬੈਸਟ ਵਿਸ਼ਿਸ ਤੇ ਬਲੈਸਿੰਗ ਲੈ ਕੇ ਅਸੀਂ ਅੱਗੇ ਵਧੀਆ। ਸੋ ਪਲੀਜ਼ ਬੀ ਵਿਦ ਦ ਫਿਲਮ ਈਵਨ ਆਫਟਰ ਰਿਲੀਜ਼ ਆਫ ਦ ਫਿਲਮ। ਥੈਂਕ ਯੂ ਸੋ ਮਚ। ਮੈਂ ਤਾਂ ਇਹ ਕਹਿ ਰਿਹਾ ਸੀ ਮੇਰੀ ਵਾਰੀ ਨਾ ਆਵੇ, ਕਿਉਂਕਿ ਲਾਸਟ ਟਾਈਮ ਦਾ ਮਤਲਬ ਪੂਰਾ ਫਲੋਸ ਸੀਗਾ ਮੈਂ, ਤੇ ਉਦੋਂ ਮੈਂ ਹੁਣ ਆਪਣਾ ਟ੍ਰੇਲਰ ਦੇਖਿਆ ਤੇ ਜਿਵੇਂ ਕਹਿੰਦੇ ਨਾ ਵੀ ਚੁੱਪ ਹੀ ਕਰ ਜਾਂਦਾ ਬੰਦਾ, ਵੀ ਯਾਰ ਬਹੁਤ ਜਗ੍ਹਾ ਆ ਗਿਆ, ਅਗਲੀ ਵਾਰ ਮਤਲਬ ਮੈਂ ਲੰਘ ਜਾਈਦਾ ਸੀ, ਹੁਣ ਬਹੁਤ ਜਗ੍ਹਾ ਆ ਗਿਆ ਤੇ ਪ੍ਰੈਸ਼ਰ ਬਣ ਜਾਂਦਾ ਇੱਕ ਕਿ ਨਹੀਂ। ਤੇ ਮੈਨੂੰ ਇਹ ਲੱਗਦਾ ਵੀ ਹਾਂ ਕਿਤੇ ਨਾ ਕਿਤੇ ਮੈਂ ਹੋਰ ਵਧੀਆ ਕਰ ਸਕਦਾ ਸੀ, ਮਤਲਬ ਹਰੇਕ ਜਿਵੇਂ ਅਸੀਂ ਵੀਡੀਓ ਬਣਾਉਂਦੇ ਹਾਂ ਟੁਕੜੀ ਵੀ, ਤੁਹਾਨੂੰ ਲੱਗਦਾ ਵੀ ਯਾਰ ਕੁਛ ਹੋਰ ਇੰਪਰੂਵ ਹੋ ਸਕਦਾ ਸੀ ਜਿਹੜਾ ਕੰਮ ਹੈ, ਤੇ ਉਹ ਚੀਜ਼
ਹੋਰ ਲੈ ਦੋ ਮਾਈਕ ਮੇਰੇ ਤੋਂ, ਮੈਂ ਹੋਰ ਮਤਲਬ ਹੈ ਨਹੀਂ ਮੇਰੇ ਕੋਲ ਸਿਸਟਮ ਵਾਲੇ। ਨਹੀਂ ਨਹੀਂ ਬਾਈ ਮੈਂ ਸੱਚੀ ਹਾਂ, ਮਤਲਬ ਹੁਣ ਜੋ ਮੈਮ ਨੇ ਕਿਹਾ ਮੇਰੀ ਪਹਿਲੀ ਫਿਲਮ ਆ ਤੇ ਉਹੀ ਚੀਜ਼ ਆ, ਬਸ ਮੈਂ ਸ਼ਾਂਤੀ ਹੋ ਗਿਆ ਬਾਈ, ਮੈਨੂੰ ਵੀ ਸੀ ਮੇਰੀ ਵਾਰੀ ਨਾ ਆਵੇ ਤੇ ਤੁਸੀਂ ਕਿਉਂ ਐਵੇਂ ਕੰਗਾ ਲਿਆ। ਨਾ ਜਦੋਂ ਮੈਂ ਗੁਰੂ ਰਾਮ ਜੀ ਨੂੰ ਮਿਲਦੀ ਹਾਂ, ਇਹਨਾਂ ਦੇ ਤਿੰਨ ਚਾਰ ਕਰੈਕਟਰ ਨੇ, ਮੈਂ ਮਤਲਬ ਏਦਾਂ ਨਹੀਂ ਕਹਿ ਰਹੀ ਤੂੰ ਬੁਰਾਈ ਨਹੀਂ ਕਰ ਰਹੀ, ਪਰ ਰਾਈਟਰ ਬੰਦਾ ਨਾ ਅਜੀਬ ਹੀ ਹੁੰਦਾ, ਜਿੱਦਾਂ ਜਾਂ ਤਾਂ ਉਹ ਬਹੁਤ ਜ਼ਿਆਦਾ ਖੁਸ਼ ਮਿਜ਼ਾਜ ਹੁੰਦਾ ਜਾਂ ਉਹ ਦੇਵੀ ਭਾਜੀ ਵਰਗੇ ਹੁੰਦੇ ਆ, ਚੁੱਪ ਏਦਾਂ ਨੋਰਮਲ। ਦੋ ਤਰ੍ਹਾਂ ਦੇ ਰਾਈਟਰ ਹੁੰਦੇ, ਇਹ ਪਤਾ ਨਹੀਂ ਕਿੱਦਾਂ ਦੇ ਰਾਈਟਰ ਨੇ, ਇਹ ਅਜੀਬ ਨੇ, ਕਿਉਂਕਿ ਤਿੰਨ ਕੰਮ ਸੰਭਾਲਦੇ ਨਾ, ਸਿੰਗਰ ਵੀ, ਐਕਟਰ ਵੀ ਤੇ ਫਿਰ ਰਾਈਟਰ ਵੀ। ਤਾਂ ਕਰਕੇ ਆਓ ਪ੍ਰੋਡਿਊਸਰ ਦੇਖਿਆ ਚਾਰ ਕਰੈਕਟਰ ਕੰਪਲੀਟ ਹੋ ਗਏ, ਤਾਂ ਕਰਕੇ ਮੈਨੂੰ ਥੋੜੇ ਡਿਫਰੈਂਟ ਲੱਗਦੇ। ਇਹਨਾਂ ਦੀ ਸ਼ਕਲ ਤੋਂ ਲੱਗਦਾ ਨਹੀਂ ਵੀ ਇਹ ਰਾਈਟਰ ਹੋਣਗੇ, ਪਰ ਇਹਨਾਂ ਨੇ ਬਹੁਤ ਸੋਹਣੇ ਗਾਣੇ ਲਿਖੇ ਆ। ਮੈਨੂੰ ਇਹਨਾਂ ਨੇ ਦੱਸਿਆ ਵੀ ਜਿਹੜਾ ਆਪਣੀ ਫਿਲਮ 'ਚ ਗਾਣਾ ਉਹ ਮੈਂ ਲਿਖਿਆ, ਮੈਂ ਕਿਹਾ ਸੱਚੀ ਤੁਸੀਂ ਲਿਖਿਆ? ਪਰ ਚਲੋ ਕਹਿੰਦੇ ਹੁੰਦੇ ਪਤਾ ਨਹੀਂ ਬਾਹਰੋਂ ਨਹੀਂ ਦੇਖ ਦਿਖਦਾ ਬੰਦਾ ਵੀ ਕਿੱਦਾਂ ਦਾ, ਪਤਾ ਲੱਗ ਜਦੋਂ ਮਤਲਬ ਫੀਲ ਹੁੰਦਾ ਤਾਂ ਹੀ ਪਤਾ ਲੱਗਦਾ। ਤਾਂ ਹੀ ਮੈਂ ਕਹਿਣਾ ਕਿ ਡਿਫਰੈਂਸ਼ੀਏਟਿਡ ਨੇ, ਹਾਲੇ ਤੁਸੀਂ ਇੰਨਾ ਕਿ ਮਿਲਿਓ, ਮੈਂ ਸਮਾਂ ਬਤਾਇਆ। ਹਾਂਜੀ ਨਹੀਂ ਨਹੀਂ ਮੈਂ ਕਿਸੇ ਨੂੰ ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲੀ ਮੈਂ, ਪਤਾ ਨਹੀਂ ਮੈਨੂੰ ਏਦਾਂ ਲੱਗਿਆ ਕਿ ਇੱਕ ਆਰਕੈਸਟਰਾ ਵਰਡ ਉਹੀ ਹੈ ਬਸ, ਹੋਣਾ ਹੀ ਨਹੀਂ ਚਾਹੀਦਾ। ਉਹ ਵੀ ਇੱਕ ਆਪਣੀ ਜੋਬ ਕਰਦੇ ਐਜ਼ ਅ ਆਰਟਿਸਟ, ਉਹ ਸਟੇਜ ਆਰਟਿਸਟ ਕਹਿ ਲਓ। ਤਾਂ ਮੈਨੂੰ ਏਦਾਂ ਲੱਗਦਾ ਕਿ ਜੋ ਰੋਜ਼ੀ ਹੈਗੀ ਹੈ, ਜੋ ਤੁਸੀਂ ਦੇਖੀ ਹੈ, ਇੱਕ ਜੋਬ ਥੋੜ੍ਹੀ ਡਿਫਰੈਂਟ ਹੈ ਮੇਰੀ ਰੋਜ਼ੀ ਨਾਲੋਂ, ਬਟ ਕਰੈਕਟਰ ਮੇਰਾ ਸੇਮ ਇਹੋ ਜਿਹਾ ਹੀ ਹੈ। ਜਿਹੜੇ ਮੈਨੂੰ ਜਾਣਦੇ ਨੇ ਉਹਨਾਂ ਨੇ ਬੁੱਝ ਲਿਆ ਹੋਣਾ ਵੀ ਯਾਰ ਇਹ ਤਾਂ ਹੂਬਹੂ ਮਾਹੀ ਵਰਗੀ ਹੈ, ਤਾਂ ਮੈਨੂੰ ਕੁਛ ਵੀ ਐਕਸਟਰਾ ਨਹੀਂ ਕਰਨਾ ਪਿਆ। ਹਾਂਜੀ ਬਾਕੀ ਮੈਂ ਮੇਰੀ ਡਾਇਰੈਕਟਰ ਸਰ ਨੇ ਬਹੁਤ ਹੈਲਪ ਕੀਤੀ ਹੈ, ਮਨਵੀਰ ਸਰ, ਮੈਂ ਮਤਲਬ ਮੈਨੂੰ ਪਤਾ ਨਹੀਂ ਕਿਉਂ ਸੈੱਟ 'ਤੇ ਸਿਰਫ ਉਹਨਾਂ ਨੂੰ ਹੀ ਮਿਲਣ ਦਾ ਚਾਅ ਹੁੰਦਾ ਸੀ ਵੀ ਮੈਂ ਉਹਨਾਂ ਨੂੰ ਮਿਲਾਂ ਅਤੇ ਮੈਨੂੰ ਹੋਰ ਵੀ ਕੁਛ ਸਿੱਖਣ ਨੂੰ ਮਿਲੇ। ਆਪਾਂ ਪਹਿਲਾਂ ਇੱਕ ਹੋਰ ਵੀ ਗੱਲ ਇਹਨਾਂ ਦੀ ਬਹੁਤ ਚੰਗੀ ਹੈ, ਪਹਿਲਾਂ ਮੈਂ ਜਦੋਂ ਸੈੱਟ 'ਤੇ ਜਾਣਾ ਸੀਨ ਪੜ੍ਹ ਕੇ ਹੀ ਜਾਂਦੀ ਸੀ ਮੈਂ ਆਪਦਾ, ਪਹਿਲਾਂ ਹੀ ਮੈਨੂੰ ਪ੍ਰੈਸ਼ਰ ਹੁੰਦਾ ਸੀ, ਮੈਂ ਕਿਹਾ ਯਾਰ ਕਿਤੇ ਇਹ ਨਾ ਕਹਿਣ ਕਿਵੇਂ ਦੀ ਇਹ ਸੀਨ ਸੈੱਟ 'ਤੇ ਆ ਕੇ ਪੜ੍ਹ ਰਹੀ ਹੈ, ਅਤੇ ਮੈਂ ਪਹਿਲਾਂ ਜਾ ਕੇ ਸੀਨ ਕਰਨਾ, ਪਹਿਲਾਂ ਮੈਨੂੰ ਸਰ ਨੇ ਕਹਿਣਾ ਵੀ ਤੁਸੀਂ ਕਰੋ, ਤੁਸੀਂ ਕਿਵੇਂ ਕਰਦੇ ਹੋ, ਫਿਰ ਮੈਂ ਪੁੱਛਣਾ, ਫਿਰ ਉਹਨਾਂ ਨੇ ਮੈਨੂੰ ਹੋਰ ਚੇਂਜ ਕਰਨਾ ਵੀ ਨਹੀਂ ਠੀਕ ਹੈ ਵੀ ਤੁਸੀਂ ਇਹਦੇ 'ਚ ਹੋਰ ਇੱਦਾਂ ਇੱਦਾਂ ਚੀਜ਼ਾਂ ਐਡ ਆਨ ਕਰ ਸਕਦੇ। ਤਾਂ ਮੈਂ ਬਹੁਤ ਲੱਗੀ ਹਾਂ ਕਿ ਮੈਨੂੰ ਪਹਿਲੀ ਫਿਲਮ 'ਚ ਹੀ ਇੰਨਾ ਵਧੀਆ ਕਰੈਕਟਰ ਮਿਲਿਆ, ਹੈ ਨਾ, ਬਹੁਤ ਕੁਛ ਸਿੱਖਣ ਨੂੰ ਮਿਲਿਆ। ਗੁਰਨਾਮ ਇਧਰ, ਸਤਿ ਸ਼੍ਰੀ ਅਕਾਲ, ਫਰੋਮ ਮਾਈ ਪੰਜਾਬੀ ਟੀਵੀ। ਸਭ ਤੋਂ ਪਹਿਲਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਸਾਰੀ ਟੀਮ ਨੂੰ। ਟ੍ਰੇਲਰ ਦੇਖਿਆ, ਟ੍ਰੇਲਰ ਦੇ ਵਿੱਚ ਬਹੁਤ ਸਾਰੇ ਇਮੋਸ਼ਨਸ ਨੇ,
ਜੇਕਰ ਮੈਂ ਪੁੱਛਾਂ ਕਿ ਇੱਕ ਇਮੋਸ਼ਨ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਆਡੀਅੰਸ ਬਹੁਤ ਜ਼ਿਆਦਾ ਇੰਜੋਏ ਕਰੇਗੀ, ਇਜ਼ ਇਟ ਕਾਮੇਡੀ, ਇਜ਼ ਇਟ ਰੋਮਾਂਸ, ਔਰ ਇਜ਼ ਇਟ ਰੋਜ਼ ਤੇ ਰੋਜ਼ੀ ਦੀ ਨੋਕ? ਇਹ ਚਾਰੋਂ ਚੀਜ਼ਾਂ ਆਡੀਅੰਸ ਮਤਲਬ ਕਈ ਵਾਰੀ ਹੁੰਦਾ ਕਿ ਅਸੀਂ ਦੇਖ ਅਸੀਂ ਸੋਚ ਕੇ ਜਾਂਦੇ ਹਾਂ ਕਿ ਯਾਰ ਇਹ ਕਾਮੇਡੀ ਫਿਲਮ ਹੈ, ਅਸੀਂ ਹੱਸਣ ਲਈ ਜਾ ਰਹੇ ਹਾਂ, ਕੋਈ ਫਿਲਮ ਇਮੋਸ਼ਨਲ ਹੁੰਦੀ ਹੈ ਅਤੇ ਅਸੀਂ ਉਸ ਤਰ੍ਹਾਂ ਦੀ ਫੀਲ ਨਾਲ ਜਾਂਦੇ ਕਿ ਇਟਸ ਐਨ ਇਮੋਸ਼ਨਲ ਰੋਮੈਂਟਿਕ ਇਮੋਸ਼ਨਲ ਮੂਵੀ, ਇਹਦੇ 'ਚ ਜਿਹੜਾ ਵੀ ਇਮੋਸ਼ਨ ਜਦ ਵੀ ਆਊਗਾ ਉਹ ਆਪਣੇ ਆਪ 'ਚ ਬੈਸਟ ਆ, ਸੋ ਤੁਸੀਂ ਕਾਮੇਡੀ ਨੂੰ ਵੀ ਬਹੁਤ ਇੰਜੋਏ ਕਰੋਗੇ, ਤੁਸੀਂ ਇਮੋਸ਼ਨਸ ਨੂੰ ਵੀ ਇੰਜੋਏ ਕਰੋਗੇ, ਤੁਸੀਂ ਜਿਹੜੇ ਪੇਂਡੂ ਰਿਸ਼ਤੇ ਆ ਆਪਣੇ ਉਹਨਾਂ ਨੂੰ ਵੀ ਇੰਜੋਏ ਕਰੋਗੇ, ਅਫਕੋਰਸ ਰੋਜ਼ ਰੋਜ਼ੀ ਅਤੇ ਗੁਲਾਬ ਹੈ ਤਾਂ ਉਹਨਾਂ ਤਿੰਨਾਂ ਦੀ ਕਹਾਣੀ ਦਾ ਤੁਹਾਨੂੰ ਤੁਹਾਡੇ ਦਿਮਾਗ ਨੂੰ ਇੱਕਦਮ ਬੰਨ ਕੇ ਰੱਖ ਦਿੱਤੀ ਯਾਰ, ਹੁਣ ਅੱਗੇ ਕੀ ਹੋਊਗਾ। ਇਸ ਰੋਜ਼ ਰੋਜ਼ੀ ਅਤੇ ਗੁਲਾਬ ਐਕਚੁਅਲੀ ਇਸ ਤਰ੍ਹਾਂ ਦੀ ਫਿਲਮ ਹੈ ਕਿ ਅਸੀਂ ਜਦੋਂ ਕਾਸਟਿੰਗ ਕੀਤੀ ਹੈ ਇਹ ਫਿਲਮ ਅਸੀਂ ਸਟਾਰਟ ਕੀਤੀ ਤਾਂ ਇਹਦੇ 'ਚ ਜਿਵੇਂ ਮਾਹੀ ਨੇ ਦੱਸਿਆ ਕਿ ਮਾਹੀ ਦਾ ਕੈਰੈਕਟਰ ਬਹੁਤ ਉਸ ਤਰ੍ਹਾਂ ਦਾ ਹੀ ਹੈ, ਤਾਂ ਮਤਲਬ ਅਕਸਰ ਇਹ ਕਿਹਾ ਜਾਂਦਾ ਫਿਲਮ ਲਾਈਨ 'ਚ ਕਿ ਫਿਲਮ ਉੱਥੇ ਹੀ ਕੰਪਲੀਟ ਹੋ ਜਾਂਦੀ ਤੁਸੀਂ ਕੈਰੈਕਟਰਸ ਡਨ ਕਰ ਲੈਣ, ਸਾਨੂੰ ਇੱਕ ਬਹੁਤ ਹੀ ਕਿਊਟ ਕੁੜੀ ਚਾਹੀਦੀ ਸੀ ਹੈ ਨਾ, ਔਰ ਕਿਸੇ ਨੇ ਸ਼ਾਇਦ ਬ੍ਰਾਂਜਲ ਨੂੰ ਉਸ ਐਂਗਲ ਨਾਲ ਕਦੀ ਨਹੀਂ ਦੇਖਿਆ ਹੋਣਾ ਕਿ ਇਹ ਕਿਊਟ ਹੈ, ਪਰ ਤੁਹਾਨੂੰ ਬ੍ਰਾਂਜਲ ਫਿਲਮ ਦੇ ਵਿੱਚ ਬਹੁਤ ਕਿਊਟ ਲੱਗਦੀ ਹੈ, ਔਰ ਉਹ ਕੈਰੈਕਟਰ ਹੀ ਇਸ ਤਰ੍ਹਾਂ ਦਾ, ਮਾਹੀ ਦਾ ਕੈਰੈਕਟਰ ਜਿੰਨਾ ਬੋਲਡ ਹੈ ਮਾਹੀ ਹੈ ਹੀ ਉਹਨਾਂ, ਮੇਰਾ ਕੈਰੈਕਟਰ ਜਿਵੇਂ ਦਾ ਫਿਲਮ 'ਚ ਹੈ ਮੈਂ ਵੀ ਉਵੇਂ ਦਾ ਹੀ ਕਹਿ ਸਕਦਾ। ਪਹਿਲਾਂ ਤੁਹਾਡਾ ਕਦੇ ਦੂਜਾ ਵਿਆਹ ਇੱਦਾਂ ਹੋਇਆ ਨਹੀਂ ਫਿਲਮਾਂ 'ਚ, ਇਹ ਪਹਿਲੀ ਫਿਲਮ ਹੈ, ਠੀਕ ਹੈ, ਇਸ ਕਰਕੇ ਸਾਹਿਲ ਵੀਰੇ ਗੁਰਨਾਮ ਨੇ ਖੁਸ਼ ਹੋਣਾ ਹੀ ਯਾਰ, ਸੋਹਣੀਆਂ ਸੋਹਣੀਆਂ ਬੀਬੀਆਂ ਨਾਲ ਨਹੀਂ ਨਹੀਂ ਮੈਂ ਇਹ ਸੋਚ ਰਿਹਾ ਵੀ ਅਜੇ ਆਪਾਂ ਇੰਟਰਵਿਊਸ ਬਹੁਤ ਕਰਨੇ, ਮੈਂ ਭਾਜੀ ਦੇ ਨਾਲ ਦੋ ਤਿੰਨ ਘੰਟੇ ਡਿਸਕਸ਼ਨ ਕਰਦਾ ਤੇ ਮੈਨੂੰ ਜਵਾਬ ਬੈਟਰ ਮਿਲ ਜਾਣੇ। ਹਰਿਆਣਾ ਦਾ ਆਦਮੀ ਹਰਿਆਣਾ ਮੈਂ ਐਡਜਸਟ ਕਰ ਸਕਿਆ ਨਾ, ਉਹ ਕਿਤੇ ਵੀ ਐਡਜਸਟ ਕਰ ਸਕਿਆ, ਹਰਿਆਣਾ ਦਾ ਆਦਮੀ ਇਤਨਾ ਜੁਗਾੜੂ ਹੈ, ਇਤਨਾ ਸਵਾਦ ਲੈਣੀ ਹੈ, ਜਿਸ ਸਵਾਦ ਲੈਣਾ ਹੈ ਨਾ ਤਾਂ ਉਹ ਸਾਰੇ ਕਹਿੰਦਾ ਲੈ ਸਕੇ। Of course, you are a center of attraction, all of you. So, yes, thank you so much. Now we are going for a common bite. Thank you, everyone.